ਕਿਹੜਾ ਪਿੰਡ ਹੈਗਾ ਏ? ਇਧਰ ਖੱਡ। ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਪਾਣੀ ਆਇਆ ਪਿਆ ਖੱਡ ਚ? ਇਹ ਖੱਡ ਚ ਪਾਣੀ ਆਇਆ ਹੋਇਆ ਹੈਗਾ ਤੇ ਸਾਨੂੰ ਸਕੂਲ ਚ ਜਾਣ ਨੂੰ ਬੜੀ ਪ੍ਰੋਬਲਮ ਹੁੰਦੀ ਆ। ਇੱਥੇ ਕਈ ਲੋਕੀ ਵੀ ਆਉਂਦੇ ਜਾਂਦੇ ਹੈਗੇ ਨੇ ਤੇ ਕਈ ਡਿੱਗ ਵੀ ਜਾਂਦੇ ਨੇ ਇੱਥੇ, ਤੇ ਇੱਥੇ ਸਕੂਲ ਦੇ ਬੱਚਿਆਂ ਨੂੰ ਬੜੀ ਤਕਲੀਫ ਹੁੰਦੀ ਹੈ ਤੇ ਉਹਦੇ ਬੂਟ ਬਾਟ ਸਾਰੇ ਸਿੱਜ ਜਾਂਦੇ ਨੇ ਤੇ ਬੈਗ ਵੀ ਸਿੱਜ ਜਾਂਦਾ, ਤੇ ਇਸ ਕਰਕੇ ਇੱਥੇ ਪੁੱਲ ਬਣਾਉਣਾ ਚਾਹੀਦਾ। ਤੇ ਸਾਨੂੰ ਫਿਰ ਸਾਡੀ ਸੁਣਵਾਈ ਵੀ ਨਹੀਂ ਹੁੰਦੀ ਇੱਥੇ, ਕਈ ਲੋਕੀ ਆਉਂਦੇ ਨੇ ਕਿ ਕਈ ਚਲੀ ਜਾਂਦੇ ਦਿੱਖੀ ਦੁੱਖੀ, ਫਿਰ ਇੱਥੇ ਪੁੱਲ ਬਣਾਉਣਾ ਚਾਹੀਦਾ। ਅਸੀਂ ਗੱਲ ਪਾਣੀ ਆਇਆ, ਸਾਡੀ ਕੋਈ ਸਮੱਸਿਆ ਨਹੀਂ ਕਰਦਾ, ਇੱਥੇ ਕੋਈ ਸੁਣਦਾ ਨਹੀਂ ਸਾਡੀ ਗੱਲ ਕੋਈ। 7:30 ਮੈਂ ਖੜਾ ਇੱਥੇ ਸਕੂਲ 'ਚ, ਨਾ ਸਕੂਲ ਨੂੰ ਲੇਟ ਹੋ ਰਿਹਾ, ਫਿਰ ਕੋਈ ਸਾਧਨ ਨਹੀਂ ਸਾਨੂੰ ਕੋਈ ਆਉਣ ਜਾਣ ਦਾ, ਇੱਥੇ ਇੰਨਾ ਪਾਣੀ ਇੰਨਾ ਪਹਾੜੀ ਏਰੀਆ, ਸਾਡੀ ਕੋਈ ਖਬਰ ਸੁਣਾਈ ਨਹੀਂ ਕਰਦਾ। ਕੀ ਮੁਸ਼ਕਿਲ ਆ ਰਹੀ ਹੈ ਜਿਸ ਤਰ੍ਹਾਂ ਬਰਸਾਤ ਹੋ ਰਹੀ ਹੈ, ਪਾਣੀ ਵੀ ਕਾਫੀ ਖੱਡ 'ਚ ਆਇਆ ਪਿਆ? ਹਾਂਜੀ ਸਰ, ਮੈਂ ਡਿਊਟੀ ਜਾਣਾ ਹੁੰਦਾ ਰੋਜ਼ ਹੀ ਇੱਧਰੋਂ, ਤਾਂ ਮੈਨੂੰ, ਮੈਂ ਹਰਿਆਲ ਡਿਊਟੀ ਕਰਦੀ ਹਾਂ, ਆਮ ਆਦਮੀ ਕਲੀਨਿਕ ਫਾਰਮਾਸਿਸਟ ਹਾਂ, ਅਤੇ ਇੱਥੋਂ ਮੈਨੂੰ ਜਾਣ ਨੂੰ ਬਹੁਤ ਟਾਈਮ ਲੱਗਦਾ ਹੈ, ਮਤਲਬ ਘੰਟਾ ਇੱਕ 2 ਘੰਟੇ ਮੈਨੂੰ ਵੇਟ ਕਰਨਾ ਪੈਂਦਾ, ਇੰਨਾ ਪਾਣੀ ਜ਼ਿਆਦਾ ਹੋ ਜਾਂਦਾ ਕਿ ਲੰਘਣਾ ਮੁਸ਼ਕਿਲ ਹੋ ਜਾਂਦਾ, ਅਤੇ ਬੱਚੇ ਵੀ ਬੜੇ ਮੁਸ਼ਕਿਲ ਨਾਲ ਆਉਂਦੇ ਆ, ਜਿੱਦਾਂ ਸਕੂਲ ਆਉਂਦੇ ਆ, ਬਹੁਤ ਹੀ ਪਰੇਸ਼ਾਨੀ ਹੁੰਦੀ ਹੈ, ਅਤੇ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਕਿਉਂਕਿ ਸਾਡਾ ਪਿੰਡ ਬਹੁਤ ਹੀ ਪਰੇਸ਼ਾਨ ਹੈਗਾ ਇਸ ਚੀਜ਼। ਇਹ ਸਾਡੇ ਇੱਥੇ ਖੱਡ ਦੇ ਵਿੱਚ ਕਾਫੀ ਪਾਣੀ ਆਉਂਦਾ, ਥੋੜ੍ਹਾ ਥੋੜ੍ਹਾ ਪਾਣੀ ਰਹਿਣ ਦੇ ਕਾਰਨ ਇੱਥੇ ਪਿਲਸੀ ਵੀ ਹੋ ਜਾਂਦੀ ਹੈ, ਅਤੇ ਕਾਫੀ ਬੰਦੇ ਡਿੱਗਦੇ ਨੇ ਇੱਥੇ, ਕਈਆਂ ਨੇ ਕਾਫੀ ਚੋਟਾਂ ਲੱਗਦੀਆਂ ਨੇ, ਅਤੇ ਬੱਚੇ ਨੂੰ ਵੀ ਬੜੀ ਪਰੇਸ਼ਾਨੀ ਹੁੰਦੀ ਆਉਣ ਜਾਣ ਲਈ, ਹੁਣ ਵੀ ਪਰੇਸ਼ਾਨ ਨੇ, ਕਾਫੀ ਬੱਚੇ ਇੱਥੇ ਖੜ੍ਹੇ ਸੀ, ਗੱਡੀਆਂ ਕਰ ਕਰਕੇ ਮਤਲਬ ਪਾਣੀ ਟਪਾਉਣੇ ਪੈਂਦਾ ਜੀ, ਅਤੇ ਸਾਨੂੰ ਮਤਲਬ ਇੱਥੇ ਪੁੱਲ ਦੀ ਚਾਹੀਦੀ ਹੈ ਕਿ ਸਾਡਾ ਇੱਥੇ ਪੁੱਲ ਬਣ ਜਾਏ, ਅਤੇ ਸਰਕਾਰ ਆ ਕੇ ਸਾਡੀ ਬੜੀ ਇਹੋ ਮਿਹਰਬਾਨੀ ਜੀ ਕਿ ਜੇ ਪੁੱਲ 'ਚ ਬਣ ਜਾਏ ਤਾਂ ਸਾਡੀ ਸੁਵਿਧਾ ਹੋ ਜਾਏ।